अगली आइटम मैं तुम्हें दिखाने जा रहा भी एक साढ़े को गेंद है लक्कड़ दी इस कोई भी देख सकता इस भी सुराख किया है तो ये भी धागा कटे धागा पाया होया और यह आम वस्तु की तरह धरती की गुरुता खिच के कारण उपरों थले वाल आती है। बच्चों तुहाडे चो कोई दसूगा हथ खड़ा करो धरती की गुरुता खिच का सिद्धांत किहड़े विज्ञानी ने दिता सी न्यूटन न्यूटन पढ़ाया जाता है मेरा ख्याल सत्तवीं अठवीं च न्यूटन न्यूटन हाँ बेटा है हाँ ठीक वेरी गुड बेटी ने सही जवाब दिता है सर आइज़क न्यूटन ने मतलब यह सिद्धांत दिता सी कहिंदे ओह सेब के दरख्त के थले पिया सी उपरों सेब डिग्गया तो उसने उसते दिमाग लाया सोची गया भी यह थले नूं क्यों आया जगह का पासे भी है इधर क्यों नहीं गया इधर क्यों नहीं गया उपर नूं क्यों नहीं गया उपर भी तो खाली अखीर नूं जाने के उस बंदे ने सानूं एक अहम सिद्धांत दिता भी धरती जिहड़ी हरेक चीज़ नूं आपदे वल खिंचदी है और एक मैं तुहानूं गल दस दिया भी जेकर सानूं इस सिद्धांत का पता ना हुंदा तो अज साढ़े जिहड़े हवाई जहाज जांदे आ जां राकेट जांदे आ उह कदे भी इस तरह उड नहीं सी सकदे क्योंकि पहला इस सिद्धांत नाल संबंधित उन्होंने घर धरती की गुरुता खिच तो बाहर करने वास्ते जिनी एनर्जी की लोड़ है वो संबंध के उत्ते जो मतलब है जो टेस्टिंग है वह की जाती तो उस विज्ञानी ने सिर्फ उस सेब तो ही सानू एडा वड्डा सिद्धांत दिता तो साढ़े लोगों के उन्होंने लोगों की सोच का फर्क की है। कहिंदे साडा भी एक बंदा गर्मी की रुत सी तुरै जाता है अगे बोर्ड का दरख्त है दरख्त के थले जाके बह गए ठंडी छां सी उत्थे बैठा बैठा पै गया ताह झाकी जाता है बोर्ड के गोला लगियां छोटिया छोटिया तो कोले एक वाड़ा है जिवें मतलब अपने हुंदा कोई खरबूजियां का वाड़ा जो उहदे विच मतीरे भी है उधर भी झाकदा है तो ताह गोला नहीं भी झाकदा दिमाग दे विच गल आउंदी है बई रब ने एडे वे दरख्त नूं तां एडा एडा फल लाए एडियां गोलां ते उह बेल छोटी जी उहदे एडे एडे मतीरे ला छड्डे भी बेइंसाफी है इहदे मतीरे लगने चाहीदे सी एडा एडा फल ते उहदे मतलब छोटा लगना चाहीदा ऐं जे सोची जांदा इहने थोड़े चिर बाद ताह ते कोई गोल डिग्गी ते आके उहदे मूँह ते बच्चे ते नाल दी नाल ही बदल गया ओके ओ रब जो करता कि ठीक ही करता जे इत्थे आ तां मतीरा लग्गिया हुंदा मैं तां फेरदा सी ना यानी कि साडी ते उन्हां लोकां दी जिहड़ी सोच दा बहुत ज़्यादा फर्क है। तो लो देखो भी जिथे मैं तुहानूं इह सिद्धांत बारे बच्चों समझाउणा चाहुंदा सी उत्थे नाल ही देखो भी इह गेंद है जिहड़ी उपरों थले वल नूं आउंदी है ते जदों इस दे उत्ते असीं ला दिंदे आ जद इस ते जादू का डंडा घुमाया ते हुण इह पहला दी तरह उपरों थले नूं नहीं ये हुण मेरे वस दे विच हो गई है जदों इस नूं मैं कहूंगा चल उदों ही थले नूं चलूगी नहीं उन्नी देर तक अहीं रुकी रहिणा हाँ भी देखो चल रुक जिथे मैं रुक कहूंगा उत्थे रुक फिर चल रुक फिर चल इस तरह दूसरे पास ध्यान ना देख लो हाँ भी चल रुक जो रुक है तो नाल दी नाल ब्रेक लग जाते फिर चल रुक फिर चल तो जो इस तो आप पुठा गेड़ा दे दिए जादू ला दें तो यह पहला की तरह सधारण गेंद है जी बन जाती है उपरों थले वाल आ हुण कोई बच्चों के बच्चों तुसी सोचा भी ये रोक क्यों जाती दसो कोई कोई नहीं कोई इधर बेटिया चो नहीं हुण देखो ये जादू की है ये रोकती क्यों है चल क्यों ध्यान दे नाल देखना है घरे जाके बना लो भी गेंद लक्कड़ दी है सुराख भी कढ़िया रस्सी भी पाई हुण इहदे विच जिहड़ा जादू पाया है वह ये है भी इस दे विच जिहड़ा सुराख कढ़िया वह सीधा नहीं है वह वी शेप है थोड़ा टेढ़ा है
ਵੀ ਸ਼ੇਪ ਆਉਣ ਕਰਕੇ ਜਦੋਂ ਅਸੀਂ ਰੱਸੀ ਨੂੰ ਤਣ ਲੈਂਦੇ ਹਾਂ, ਖਿੱਚ ਲੈਂਦੇ ਹਾਂ, ਅਤੇ ਇਸ ਮੋੜ ਦੇ ਵਿੱਚ ਰੱਸੀ ਫਸ ਜਾਂਦੀ ਹੈ, ਥੱਲੇ ਨਹੀਂ ਆਉਣ ਦਿੰਦੀ। ਅਤੇ ਜਦੋਂ ਰੱਸੀ ਨੂੰ ਮਾੜਾ ਜਿਹਾ ਵੀ ਢਿੱਲਾ ਛੱਡਤਾ ਅਤੇ ਗੇਂਦ ਆਪਦੇ ਭਾਰ ਨਾਲ ਹੀ ਥੱਲੇ ਆ ਜਾਂਦੀ। ਅਤੇ ਇਸ ਨੂੰ ਜਿੰਨਾ ਚਿਰ ਸਾਨੂੰ ਨਹੀਂ ਜਾਣਕਾਰੀ, ਚਾਹੇ ਬੰਗਾਲ ਦਾ ਜਾਦੂ ਕਹਿ ਲਓ, ਚਾਹੇ ਹੋਰ ਕਿਸੇ ਕਿਸਮ ਦਾ ਜਾਦੂ ਕਹਿ ਲਓ, ਅਤੇ ਲਓ ਆਗੇ ਆਪਾਂ ਫੇਰ ਚੱਲਦੇ ਹਾਂ ਲੋਟੇ ਦੇ ਵੱਲ। ਸਾਗਰ ਦੇ ਵਿੱਚੋਂ ਇਸ ਦੇ ਵਿੱਚ ਪਾਣੀ ਆ ਜਿਹੜਾ ਫੇਰ ਆ ਗਿਆ। ਕੋਈ ਨਹੀਂ, ਹਾਂਜੀ ਅੱਗੇ ਮੇਰਾ ਖਿਆਲ ਆਪਣੀ ਨਾਟਕ ਟੀਮ ਵੀ ਤਿਆਰ ਹੈ ਅਤੇ ਅਸੀਂ ਦੁਬਾਰਾ ਫੇਰ ਟਾਈਮ ਲਵਾਂਗੇ। ਆ ਤੁਹਾਨੂੰ ਇੱਕ ਆਈਟਮ ਦਿਖਾਉਣ ਜਾ ਰਿਹਾ ਵੀ ਸਾਡੇ ਕੋਲ ਕਿ ਤਾਸ਼ ਦਾ ਪੱਤਰ, ਇਹ ਆਪਦਾ ਰੂਪ ਬਦਲ। ਵੈਸੇ ਆਪਣੇ ਸਮਾਜ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਚੱਲਦੀਆਂ ਵੀ ਫਲਾਣੇ ਥਾਂ ਇਹੋ ਜਿਹਾ ਜਾਨਵਰ ਸੀ, ਫਲਾਣੇ ਥਾਂ ਇਹੋ ਜਿਹਾ ਪਸ਼ੂ ਸੀ, ਉਹ ਆਪਦੀ ਦੇਹ ਪੱਟ ਲੈਂਦਾ ਸੀ, ਆਪਦਾ ਰੂਪ ਬਦਲ ਲੈਂਦਾ ਸੀ। ਬਿਲਕੁਲ ਨਹੀਂ ਹੋ ਸਕਦਾ, ਹੇਰਾ ਫੇਰੀ ਨਾਲ ਕੁਛ ਵੀ ਸੰਭਵ ਹੈ, ਅਸਲੀਅਤ ਨੇ। ਦੇਖੋ ਇਹ ਵੀ ਆਪਦਾ ਰੂਪ ਬਦਲ ਕਿਸ ਤਰ੍ਹਾਂ ਵੀ ਇੱਧਰ ਕੀ ਪਤਾ ਇਹ ਟਿੱਕੀ, ਦੂਜੇ ਪਾਸੇ ਦੇਖੋ ਚੌਂਕੀ, ਫਿਰ ਜੱਕਾ ਤੇ ਫਿਰ ਛਿੱਕੀ, ਰੂਪ ਤਾਂ ਹੀ ਬਦਲ। ਫਿਰ ਦੇਖੋ ਧਿਆਨ ਦੇ ਨਾਲ, ਟਿੱਕੀ, ਚੌਂਕੀ, ਜੱਕਾ ਤੇ ਛਿੱਕੀ। ਅਸਲ ਦੇ ਵਿੱਚ ਇਹਦੇ ਚ ਹੇਰਾ ਫੇਰੀ ਕੀ ਹੈ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ ਵੀ ਇਸ ਪਾਸੋਂ ਇਸ ਤਰ੍ਹਾਂ ਦਾ ਪੱਤਾ ਹੈ, ਜਦੋਂ ਮੇਰਾ ਹੱਥ ਇੱਧਰ ਹੁੰਦਾ ਤੇ ਇਹੀ ਟਿੱਕੀ ਦਿਖਾਈ ਦਿੰਦਾ, ਤੇ ਜਦੋਂ ਮੈਂ ਹੱਥ ਨੂੰ ਘੁਮਾ ਕੇ ਇੱਧਰਲੇ ਪਾਸੇ ਲੈ ਆਉਣਾ ਤੇ ਇਹ ਜੱਕਾ ਦਿਖਾਈ ਦੇਣ ਲੱਗ ਜਾਂਦਾ। ਇਸੇ ਤਰ੍ਹਾਂ ਹੀ ਦੂਸਰੇ ਪਾਸੇ ਵੀ ਜਦੋਂ ਮੇਰਾ ਹੱਥ ਇੱਧਰ ਹੁੰਦਾ ਤਾਂ ਇਹੀ ਛਿੱਕੀ ਦਿਖਾਈ ਦਿੰਦੀ ਹੈ, ਤੇ ਜਦੋਂ ਇਹਨੂੰ ਮੈਂ ਘੁਮਾ ਕੇ ਆਪਦਾ ਹੱਥ ਇੱਧਰਲੇ ਪਾਸੇ ਲੈ ਆਉਣਾ ਤੇ ਚੌਂਕੀ ਦਿਖਾਈ ਦੇਣ ਲੱਗ ਜਾਂਦੀ। ਹਾਂ ਹੁਣ ਦੇਖੋ ਧਿਆਨ ਦੇ ਨਾਲ, ਇਸ 'ਤੇ ਆਪਾਂ ਜੇ ਜਾਦੂ ਲਾ ਦਈਏ ਤਾਂ ਧਿਆਨ ਦੇ ਨਾਲ ਦੇਖਣਾ ਹੈ ਵੀ ਇਹ ਸੱਚਮੁੱਚ ਟਿੱਕੀ ਹੈ, ਤੇ ਦੂਜੇ ਪਾਸੇ ਇਹ ਸੱਚਮੁੱਚ ਛਿੱਕੀ ਹੈ। ਇਹ ਕਿਵੇਂ ਹੋਇਆ ਕਿ ਅਸੀਂ ਤੁਹਾਡੇ 'ਤੇ ਛੱਡਦੇ ਹਾਂ? ਅਤੇ ਵੈਸੇ ਐਂ ਵੀ ਪਹਿਲਾਂ ਆਪਾਂ ਨੂੰ ਥੋੜ੍ਹੀ ਲਾਈਟ ਦੀ ਪ੍ਰੋਬਲਮ ਸੀ, ਤਾਂ ਕਰਕੇ ਮਤਲਬ ਸਾਡੇ ਜਿਹੜੇ ਟਰੈਕ ਹੈ ਕਾਫੀ ਰਹਿ ਗਏ ਹੈ, ਅਤੇ ਅਸੀਂ ਨਾਟਕ ਤੋਂ ਬਾਅਦ ਫਿਰ ਹਾਜ਼ਰ ਹੋਵਾਂਗੇ। ਅਤੇ ਹੁਣ ਨਾਟਕ ਮੰਡਲੀ ਵੱਲੋਂ ਆਪਣਾ ਨਾਟਕ ਤਿਆਰ ਹੈ। ਹਾਂ, ਅਤੇ ਇੱਕ ਬੇਨਤੀ ਹੋਰ ਸਾਰੇ ਸਾਡੇ ਵੀਰਾਂ ਭੈਣਾਂ ਨੂੰ ਵੀ ਅਸੀਂ ਉਹ ਸਾਹਮਣੇ ਪ੍ਰਦਰਸ਼ਨੀ ਲਾਈ ਹੈ ਅਤੇ ਉੱਥੇ ਨਾਲ ਇੱਕ ਬੁੱਕ ਸਟਾਲ ਵੀ ਲਾਈ, ਜਦੋਂ ਪ੍ਰੋਗਰਾਮ ਖਤਮ ਹੋ ਗਿਆ ਜਾਂਦੇ ਸਮੇਂ ਉਹਦੇ 'ਤੇ ਝਾਤੀ ਜ਼ਰੂਰ ਮਾਰ ਕੇ ਜਾਇਓ। ਔਰ ਨਾਲ ਹੀ ਇੱਕ ਬੇਨਤੀ ਹੈ ਵੀ ਇੱਕ ਇੱਕ ਦੋ ਦੋ ਕਿਤਾਬਾਂ, ਕੋਈ ਛੋਟੀ ਕੋਈ ਵੱਡੀ, ਜ਼ਰੂਰ ਲੈ ਕੇ ਜਾਇਓ। ਸਾਰੀਆਂ ਸਾਡੀਆਂ ਕਿਤਾਬਾਂ ਮਤਲਬ ਸਾਇੰਸ ਨਾਲ ਸੰਬੰਧਿਤ ਹੁੰਦੀਆਂ, ਕੀ ਕਿਉਂ ਅਤੇ ਕਿਵੇਂ ਦੇ ਨਾਲ, ਅਤੇ ਘਰੇ ਜੇਕਰ ਸਾਡੇ ਮਤਲਬ ਚੰਗੀਆਂ ਕਿਤਾਬਾਂ ਹੋਣਗੀਆਂ ਤਾਂ ਸਾਡੇ ਘਰ ਦਾ ਮਾਹੌਲ ਵੀ ਵਧੀਆ ਹੋਊਗਾ, ਸਾਡੇ ਬੱਚਿਆਂ ਦਾ ਜਿਹੜਾ ਕਿ ਸਲੀਕਾ ਜਾਂ ਉਹਨਾਂ ਦਾ ਮਤਲਬ ਪੜ੍ਹਨ ਦਾ ਢੰਗ, ਉਹਨਾਂ ਦਾ ਬੋਲਣ ਚੱਲਣ ਦਾ ਢੰਗ ਵੀ ਫਿਰ ਉਸ ਤਰ੍ਹਾਂ ਦਾ ਹੋਊਗਾ, ਕਿਉਂਕਿ ਕਿਤਾਬਾਂ ਹੀ ਸੱਚੀਆਂ ਦੋਸਤ ਹੁੰਦੀਆਂ, ਅਤੇ ਕਿਤਾਬਾਂ ਹੀ ਜਿਹੜੀਆਂ ਹੈ ਇਹ ਰਾਹ ਰਸ਼ਨ ਆਉਂਦੀਆਂ, ਅਤੇ ਚੰਗੀਆਂ ਕਿਤਾਬਾਂ ਜਿਹੜਾ ਘਰ ਦਾ ਸ਼ਿੰਗਾਰ ਹੁੰਦੀਆਂ। ਅਤੇ ਇਸ ਕਰਕੇ ਸਾਡੀ ਬੇਨਤੀ ਹੈ ਵੀ ਜ਼ਰੂਰ ਇੱਕ ਅੱਧੀ ਕਿਤਾਬ ਲੈ ਕੇ ਜਾਇਓ, ਅਤੇ ਆਪਾਂ ਪ੍ਰੋਗਰਾਮ ਦੇ ਵਿੱਚ ਨਾਟਕ ਤੋਂ ਬਾਅਦ ਫਿਰ ਮਿਲਦੇ ਹਾਂ। ਉਸ ਸਮੇਂ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। ਇਹ ਸਨ ਸਾਡੇ ਸ਼੍ਰੀ ਕੁਲਵੰਤ ਸਿੰਘ ਜੀ, ਜਿਨ੍ਹਾਂ ਨੇ ਬਹੁਤ ਹੀ ਖੂਬਸੂਰਤ ਤਰੀਕੇ ਦੇ ਨਾਲ ਸਾਨੂੰ ਜਾਦੂ ਟੂਣਿਆਂ ਦੇ ਬਾਰੇ ਦੱਸਿਆ ਅਤੇ ਚਾਨਣਾ ਪਾਇਆ ਵੀ ਕਿਸ ਪ੍ਰਕਾਰ ਜਿਹੜੇ ਜਾਦੂਗਰ ਹੁੰਦੇ ਨੇ, ਜਿਹੜੇ ਸਿਆਣੇ ਟੱਪੇ ਸਾਡੀਆਂ ਧੀਆਂ ਭੈਣਾਂ ਨੂੰ ਝੂਠੇ ਜਿਹੇ ਟ੍ਰਿਕ ਦਿਖਾ ਕੇ ਲੁੱਟਦੇ ਨੇ, ਉਹਨਾਂ ਦੇ ਉੱਪਰ ਬਹੁਤ ਹੀ ਖੂਬਸੂਰਤ ਤਰੀਕੇ ਦੇ ਨਾਲ
ਸਾਡੇ ਮਾਣਯੋਗ ਕੁਲਵੰਤ ਸਿੰਘ ਜੀ ਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਚਾਨਣਾ ਪਾਇਆ ਅਤੇ ਹੁਣ ਅਸੀਂ ਤੁਹਾਡੇ ਸਾਹਮਣੇ ਪੇਸ਼ ਕਰਨ ਜਾ ਰਹੇ ਹਾਂ ਭਾਈ ਮੰਨਾ ਸਿੰਘ ਰੰਗਮੰਚ ਵੱਲੋਂ ਰੰਗਮੰਚ ਭਗਤਾ ਭਾਈ ਕਾ ਬੰਨਿਓ ਇੱਕ ਨਾਟਕ ਜਿਸ ਦਾ ਨਾਮ ਹੈ ਆਖਰ ਕਦੋਂ ਤੱਕ ਅਤੇ ਜੋ ਇਹ ਨਾਟਕ ਹੈ 2016 ਦਾ ਦੌਰ ਜਦੋਂ ਸਾਡੇ ਪੰਜਾਬ ਦੇ ਉੱਪਰ ਇੱਕ ਚਿੱਟੇ ਨਾਂ ਦਾ ਨਸ਼ਾ ਕਾਲੇ ਬੱਦਲ ਦੇ ਵਾਂਗੂ ਸਾਡੇ ਪੰਜਾਬ ਦੇ ਉੱਪਰ ਛਾ ਗਿਆ ਸੀ ਅਤੇ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਹੈ ਸਾਡੇ ਕਿਸਾਨਾਂ ਦੇ ਜੋ ਪੁੱਤਰ ਨੇ ਪਤਾ ਨਹੀਂ ਕਿੰਨੇ ਕੁ ਇਹਨਾਂ 3 ਸਾਲਾਂ ਦੇ ਵਿੱਚ ਉਹਨੇ ਆਪਦੀ ਗੋਦ ਦੇ ਵਿੱਚ ਸਮੇਟ ਲਏ ਨੇ। ਇਸ ਨਾਟਕ ਦੇ ਰਾਹੀਂ ਸਾਡਾ ਜੋ ਸੰਦੇਸ਼ਾ ਹੋਵੇਗਾ ਉਹ ਭਗਤ ਮੰਨਾ ਰੰਗਮੰਚ ਵੱਲੋਂ ਦਿੱਤਾ ਜਾਵੇਗਾ ਅਤੇ ਉਸ ਤੋਂ ਪਹਿਲਾਂ 5 ਮਿੰਟਾਂ ਵਾਸਤੇ ਸਾਡੇ ਮਾਣਯੋਗ ਪ੍ਰੋਫੈਸਰ ਅਰੁਣ ਕੁਮਾਰ ਜੀ ਪੰਜਾਬੀ ਯੂਨੀਵਰਸਿਟੀ ਰੀਜਨਲ ਸੈਂਟਰ ਬਠਿੰਡਾ ਵੱਲੋਂ ਤੁਹਾਨੂੰ ਸੰਦੇਸ਼ਾ ਦੇਣਗੇ। ਮੈਂ ਬੇਨਤੀ ਕਰਾਂਗਾ ਪੰਜਾਬੀ ਯੂਨੀਵਰਸਿਟੀ ਰੀਜਨਲ ਸੈਂਟਰ ਬਠਿੰਡਾ ਵੱਲੋਂ ਪ੍ਰੋਫੈਸਰ